गहानू ए नो होगा नीतिया लागू कर निक नीतिया के तहत सारा कारपोरेटावाले हो गया रेल गडिया को थाना हवाए अगे पत्र ए कारपोरेट के हवाले कर दिया उमर ख़ान दू

ਹਾਂ ਜੀ ਸੋੜਿਆ ਮਾਰਾ ਕਾੜਿਆ ਪਰ ਸਰਕਾਰ ਸਮਝੋ ਅਸੀਂ ਸਾਰੇ ਸੁਣਨੇ ਆਇਆ ਅਸੀਂ ਕਰਕੇ ਖੜੇ ਆ ਤੁਸੀਂ ਕਿਸੇ ਦੀ ਗੱਲ ਨਹੀਂ ਤੇ ਤੁਸੀਂ ਬੈਠ ਲੱਗ ਗਿਆ ਚੋਣ ਲੜਨ ਨਾਲੀ ਆ ਸਾਰੇ ਪੰਜਾਬ ਦੇ ਜੱਟੇ ਬੰਦਿਆਂ ਨੇ ਕਰਾਇਆ ਪਾਈ ਮਿਲ ਵੈਦ ਹੈ ਜੇ ਜਦੋਂ ਵੀ ਕਿਸੇ ਇੱਕ ਸਾਥੀ ਦੇ ਕਿਸੇ ਪਿਛਾ ਦੇ ਕਿਸੇ ਦੇ ਨਾਲ ਬੰਦੇ ਲਈ ਕਿਸੇ ਅਗਾਂਹੇ ਹੋਤੇ ਉਹ ਆਪਣਾ ਡੈਟ ਹੁੰਦਾ ਅਸੀਂ ਸੇਰ ਦੌਰ ਤੇ ਸਾਰੇ ਕਰਦੇ ਰੋਤੇ ਜੀ ਆ ਹਮਨਾਂ

ਤੈਨੂੰ ਸਿਆਸੀ ਲੋਕਾਂ ਨੇ ਖੜਾਤਾ ਤੈਨੂੰ ਕੁਰਸੀ ਵੀ ਉਹ ਦੇਦੀ ਜਿਵੇਂ ਕੁਝ ਜੋਬ ਦੇ ਤਿੱਥੇ ਕੱਥ ਗਿਆਨਾਂ ਨੂੰ ਦੇਖਿਆ ਕਿ মিডিਆ ਚੌਥਾ ਥੰਮ ਹੈ মিডিਆ ਤੋਂ ਬਿਨਾਂ ਲੋਕ ਜਿਉ ਨਹੀਂ ਸਕਦੇ মিডিਆ ਤੋਂ ਬਿਨਾਂ ਹਾਕਮ ਠੀਕ ਚੱਲ ਨਹੀਂ ਸਕਦੇ ਤੇਰੇ ਉਹੀ মিডিਏ ਨੂੰ ਮਾਤ ਤੂੰ ਜਿਹੜਾ ਜੱਫੇ ਵਿੱਚ ਪਿਆਨੇ ਕਰਦੇ ਹੈ ਜੇ ਕਿਸੇ ਵੀ ਕੀਮਤ ਤੇ ਪਟਾਕ ਨਹੀਂ ਕੀਤੀ ਜਾਣੀ ਕਰਦੇ ਨੇ ਆਹ आया, एस है। मीडिया, है। मीडिया, साथी मीडिया साथी जान है, मीडिया बग़ैर अंदी तोड़े सां असीं इनजी आज़ादी कंहिंखे इन जी आज़ादी जेके साॻी आज़ी पई आहे